सही कहा ना। टमाटर 150 ਦੇ 2 किलो 150 ਦੇ 2 किलो टमाटर 2 किलो 150 ਦੇ ਨਾਲੇ 100 ਦੇ 6 ਨੇ ਕਿਹੜਾ ਲਾਸਟਿਕ ਵੀ ਹੈ ਜੀ ਅਜਾ 6 ਨਾਲੇ 100 ਚਲੋ ਇਹ ਲਾਣੇ ਆ ਜੇ
ਆਜੋ ਸ਼ੇਟਾ ਮੈਂ ਸ਼ੇਟਾ ਆਜੋ ਬੱਚਿਆਂ ਵਾਸਤੇ ਜਮਾਨੇ ਲੈ ਲਓ 100 ਦੇ 4 ਲੈ ਲਓ 3 ਰੁਪਏ ਆਜੋ ਆਜੋ 150 ਜੋੜੀ ਬਾਜੀ ਦੀ ਜੋੜੀ ਬਾਜੀ Rangka merengki. ਆਵੇਂ ਮੜਾ ਭਈਆ 2204 ਦਾ ਨਾਮ